ਸਤਨਾਮ ਸ੍ਰੀ ਵਾਹਿਗੁਰੂ ਡੰਡੋਤ ਬੰਦਨ ਅਨਕ ਬਾਰ ਸਰਬ ਕਲਾ ਸਮਰਥ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਘਰ ਹੱਥ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਘਰ ਹੱਥ ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ ਬਾਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਗੋਬਿੰਦ ਦਾਸ ਤੁਹਾਰ ਮਨ ਲੋਚੈ ਬੁਰੇ ਆਈਆਂ ਗੁਰ ਸ਼ਬਦੀ ਇਹੋ ਮਨ ਹੋਰੀਐ ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਰੇ ਰਲ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਗੁਰਮੁਖੋ ਆਪੋ ਆਪਣੇ ਹਿੱਸਿਆਂ ਵਿੱਚ ਸਾਰੇ ਗੱਜ ਵੱਜ ਕੇ ਬੋਲਿਆ ਕਰੋ We say it a lot of times that we're privileged to be coming in Guru Granth Sahib Maharaj's presence. ਨੌਜਵਾਨ ਵੀ ਬੈਠੇ ਨੇ ਬਜ਼ੁਰਗ ਮਾਤਾ ਵੀ ਬਜ਼ੁਰਗ ਪਿਓ ਵੀ ਬੈਠੇ ਨੇ ਸੰਗਤ ਵਿੱਚ ਦੇਅਰ ਆਊਟ ਅ ਸੇਨ ਇਨ ਦਾ ਸੰਗਤ ਐਜ਼ ਵੈਲ ਇਸ ਕਰਕੇ ਇੰਗਲਿਸ਼ ਵਿੱਚ ਵੀ ਨਾਲੇ ਪੰਜਾਬੀ ਵਿੱਚ ਵਿਚਾਰਾਂ ਕਰਾਂਗੇ ਆਪੋ ਆਪਣੇ ਹਿੱਸਿਆਂ ਵਿੱਚ ਸਾਰੇ ਨਿਰਸਨਾ ਆਪਣੀ ਪਵਿੱਤਰ ਕਰਨੀ ਆ ਪਹਿਲੇ ਹਿੱਸੇ ਵਿੱਚ ਦਾਸ ਫਿਰ ਵੀਰ ਭਰਾ ਗੱਜ ਕੇ ਬੋਲਿਆ ਕਰੋ ਦੂਸਰੇ ਹਿੱਸੇ ਵਿੱਚ ਤੀਸਰੇ ਹਿੱਸੇ ਵਿੱਚ ਸਾਰੀਆਂ ਮਾਤਾਵਾਂ ਭੈਣਾਂ ਗੱਜ ਵੱਜ ਕੇ ਬੋਲਿਆ ਕਰੋ ਗੁਰਮੁਖੋ ਕਿਸੇ ਦੀ ਰਸਨਾ ਵਾਂਝੀ ਨਾ ਰਵੇ ਗੱਜ ਕੇ ਸਿਮਰਨ ਵਿੱਚ ਵੀ ਬੋਲਣਾ ਅਤੇ ਧਾਰਨਾ ਵਿੱਚ ਵੀ ਅਤੇ ਗੁਰਬਾਣੀ ਦੀਆਂ ਪੰਕਤੀਆਂ ਵਿੱਚ ਵੀ ਸਾਰਿਆਂ ਨੇ ਗੱਜ ਵੱਜ ਕੇ ਬੋਲਣਾ ਭਾਈ ਸਾਡੀ ਤੋਰ ਨਵਾ ਦਿਓ ਜੀ ਸਾਡੀ ਤੋਰ ਨਵਾ ਦਿਓ ਜੀ ਚਰਨੀ ਲੱਗਿਆ ਦੇ ਤੋਰਨ ਵਾਲਿਓ ਜੀ ਚਰਣੀ ਲੱਗਿਆਂ ਦੀ
Everyone close your eyes and cross your legs. Guru, Vahe Guru, Vahe Guru, Vahe Guru, Vahe Guru. Vahe Guru, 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 Vahe Guru. Right through, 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 right through
ਦਰ ਛੱਡ ਕੇ ਜੀ ਤੇਰਾ ਦਰ ਮੱਲਿਆ ਤੇਰਾ ਦਰ ਮੱਲਿਆ ਸਭ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ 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 ਦਰ ਛੱਡ ਕੇ ਜੀ ਤੇਰਾ ਦਰ ਮੱਲਿਆ ਤੇਰਾ ਦਰ ਮੱਲਿਆ ਰੱਬ ਦਰ ਛੱਡ ਕੇ ਜੀ ਤੇਰਾ ਦਰ ਮੱਲਿਆ ਤੇਰਾ ਦਰ ਮੱਲਿਆ
जन्म विछड़े थे माधो यो जन्म तुम्हारे लेखे कह रविदास आस लग जीवो चिर भयो दर्शन देखे परम सत्कार जो गुरु रूप गुरु प्यारी साध संग जी फॉर द प्योरिटी ऑफ योर टंग कलगीधर पातशाह जी की बख्शी हुई फतेह का जवाब गज वज के देना किसी की रसना वांझी ना रवे सारे करो मुख पवित्र गज के आखो वाहेगुरु जी का वाहेगुरु जी की फतेह गुरमुखो काम कार करदे मोह माया विच फस गए महाराज कहंदे ने रब नूं भुल गए आ स्ट्रेट वे फॉरवर्ड सीधी गल आ काम कार करदे आ पता नहीं कि सिमरन कदों करना बाणी कदों पढ़नी आ रहरास वास्ते टाइम नहीं है अज कल सवेर नूं जपजी साहिब का पाठ करन वास्ते टाइम नहीं है फिर असी सुख भालदे आ दैन वी लुक फॉर हैप्पीनैस पर गुरमुखो याद रखो महाराज ने सानू नियारे बनाया खालसा मेरा न्यारा होना चाहिए महाराज ने बड़ी बार आख्या यूनीक खालसा लखां विचों दिसेगा न्यारा इहो जिहा सजाऊं खालसा इदां दा खालसा सजाउणा सौ बंदे विच बैठा होवे मे बी सिटिंग इन हंड्रड्स पर पता लगे मेरा सिंह है मेरी धी है दिस इज़ माई डॉटर एंड दिस इज़ माई सन दिस इज़ वॉट गुरु गोबिंद सिंह जी महाराज सैड हुण अंदर असी झाती मार के वेखना असी न्यारे हैं शाम के 6-7 बजे होण कि असी की करते हैं उस वेले न्यारेपन यह होना चाहिए कि शाम के 7 बजे आ जिथे मर्जी होइए वैसे तो गुरबाणी कंठ होनी चाहिए आ पैसा गंठ गुरबाणी कंठ महापुरख बड़ी बार आख्या करते ने हैविंग मनी ऑन यू किसी की परवाह नहीं होंगी जे पैसे होने नाल जर्नी की कोई सफ़र करने की कोई परवाह नहीं कि चलो 5-10 पाउंड है साडा गुजारा होजू इस करके गुरमुखो समटाइम्स वी डोंट हैव अ गुटका साहिब विद अस पर जे गुरबाणी कंठ आ किड़े मर्जी वेले तुसी बाणी पढ़ सकते हैं भावें ट्रेन ते बैठे होइए भावें बस ते होइए भावें गड्डी च दिल करे चौपी साहिब का पाठ शुरू कर लो जे कंठ होवे दिल करे रहरा साहिब का पाठ शुरू कर लो पर गुरमुखो न्यारापन ये आ रिश्तेदारियों विच जाना पैंदा पार्टियां च वैडिंग्स यू हैव टू अटेंड देम समटाइम्स पर ओ न्यारा गुरसिख आ जिहड़ा कवे 6 वज गए आ ये पार्टियां तल चलदियां रहणियां मना तू अपना रहरा साहिब का पाठ कर लै ये न्यारापन आ सवेर नूं कोई किते जाना होवे काम कार वास्ते पता सफ़र विच समा है रेडियो लाउण नालों ये मन विच ख्याल आऊगा मना टाइम है काम ते जाण वास्ते 5 मिनट लग जूगे 10 मिनट लग जूगे चल क्यों ना चौपी साहिब दे पाठ कर लें बड़ी बार आखी दा डर हुंदा मन विच किते चले आ कि साडा काम कार कार्ज रास हो जाए वी बैट गो ऑन स्टार्ट अ वर्क प्लेस वी गोना स्टार्ट अ न्यू जॉब डोंट नो इफ वी गेट प्रमोटेड वी डोंट नो हाउ इट विल वर्क महापुरख वरी वार बाबा नंद सिंह नानक सर वाले महापुरख क्या करते सी मना जपजी साहिब दा पाठ करके काम कर एनीथिंग जदों भी जिंदगी च कदम चुकना अरदास करके एक पाठ जपजी साहिब दा कर फिर काम कार अपना शुरू कर गुरु नानक उत्थे पहरा लाऊगा बाबा नंद सिंह महापुरख क्या करते चौपई साहिब दा पाठ कर कलगीधर पातशाह पहरा लाऊगे कोई फिकर करन दी लोड़ नहीं एनीथिंग यू गैन डू इन लाइफ गुरु महाराज के चरणों में अरदास कर हुक्मनामा लै एक पाठ भेटा दे जपजी साहिब दी एक पाठ एक भेटा 5 भेटा दे दे तू चौपई साहिब के पाठां दी महाराज आप पहरा देंगे हुण गुरमुखो उही ये कार्य कर सकते ने ओनली दोज पीपल कैन डू दीज थिंग्स जिन्हां कोल महाराज वास्ते प्रेम प्यार है ओनली दोज पीपल कैन डू इट नहीं तो गल्लां करन वाले मेरे वर्गे बथेरे ने प्रचार करन वाले बथेरे ने पर सुनन वाले भी बहुत ने मनन वालियां दीआं घाटां ने देयर सो मैनी पीपल दैट लिसन टू गुरबाणी देयर सो मैनी पीपल दैट प्रीच गुरबाणी पर मनन वाले दोज पीपल दा इंप्लीमेंट इन टू दैर लाइव्स ओ विरले ने महाराज भी वार वार कहंदे ने विरले कई के गुरमुखो 5 तरह का प्रेम हुंदा 5 तरह का अज पल्ले बन के लैके जाइए दस 5 डिफरेंट टाइप्स ऑफ प्रेम महाराज बाणी विच आखदे ने कलगीधर पातशाह सवैयां दे विच जिन प्रेम कियो तिन ही प्रभ पायो हुण असी सोचदे होंगे कि एक पाठ जपजी साहिब दा हो गया चल प्रेम पै गया गुरु नाल But what kind of prem do we want with our guru? Par gurmukho vaar vaar vi bentiyan kari diyan aa ke jinne prem pa liya ohne band band vi katwa liya fir jinne prem pa liya guru naal mata ne jinna ne prem paya guru naal unna ne apne bachiyan de tote tote karwa ke galan vich haar vi pawa le
ਸਾਡੇ ਬੱਚੇ ਤੇ ਝੜੀਟ ਵੱਜੇ, ਅਸੀਂ ਗੁਰੂ ਨੂੰ ਕਹਿੰਦੇ ਹਾਂ ਕੀ ਹੋ ਗਿਆ, ਦੁੱਖ ਕਿਉਂ ਆ ਗਿਆ ਘਰ ਵਿੱਚ, ਬੱਚਾ ਸਾਡੇ ਕਹੇ ਨਹੀਂ ਲੱਗਦਾ, ਇਹ ਕਿਉਂ ਹੋਇਆ? ਪਰ ਗੁਰਮੁਖੋ ਉਹ ਮਾਵਾਂ ਵੱਲ ਝਾਤੀ ਮਾਰ ਕੇ ਵੇਖ ਜਿਨ੍ਹਾਂ ਨੇ ਕਿਹਾ ਸੀ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। Those mothers asked for naam maharaj, whatever you're doing to us is sweet. ਅਸੀਂ ਨਹੀਂ ਇੱਦਾਂ ਦੀਆਂ ਚੀਜ਼ਾਂ ਅਰਦਾਸਾਂ ਕਰ ਸਕਦੇ, ਵੀ ਕੌਣ ਅਸ ਫੋਦਾ, ਅਸੀਂ ਦੁਨਿਆਵੀ ਬੰਦੇ ਹਾਂ। ਗੁਰਮੁਖੋ ਸਾਡੀ ਸੋਚ ਕਿੱਥੇ ਖੜੀ ਆ? ਉਹ ਪੁਰਾਤਨ ਗੁਰਸਿੱਖਾਂ ਦੀ, ਭੈਣਾਂ ਦੀ, ਭਰਾਵਾਂ ਦੀ ਸੋਚ ਕਿੱਥੇ ਖੜੀ ਸੀ? ਦੱਸ ਵੋ ਵੀ ਨੀਡ ਟੂ ਥਿੰਕ ਐਂਡ ਵਾਈ ਵਾਜ਼ ਦਾ? ਕਰਕੇ ਉਹ ਸੱਚੇ ਨਾਲ ਜੁੜੇ ਸੀ, ਆਪ ਸੱਚੇ ਬਣ ਗਏ ਸੀ। ਅਸੀਂ ਗੱਲਾਂ ਬਥੇੜੀਆਂ ਕਰਦੇ ਹਾਂ ਪਰ ਅਸੀਂ ਅੰਦਰੋਂ ਨਹੀਂ ਜੁੜਦੇ ਹੈਗੇ ਸੱਚ ਨਾਲ। ਪਰ ਜਿਹੜਾ ਜੁੜ ਗਿਆ, ਲਾਲ ਰੰਗ ਤਿਸ ਕੋ ਲਗਾ ਜਿਸ ਕੈ ਵਡਭਾਗਾ, ਮਹਿਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਉਹ ਜਦੋਂ ਇੱਕ ਵਾਰੀ ਰੰਗ ਚੜ ਜੇ ਗੁਰਮੁਖੋ, ਫਿਰ ਉਤਰਦਾ ਨਹੀਂ, ਵਾਰ ਵਾਰ ਇਹ ਪੜੀਦਾ। ਜਿਹੜਾ ਇੱਕ ਵਾਰੀ ਗੁਰੂ ਨਾਲ ਪਿਆਰ ਕਰ ਲੇ, ਮੂੰਹ ਲਾਲਣ ਸਿਓ ਪ੍ਰੀਤ ਬਣੀ, ਤੋਰੀ ਨਾ ਟੁੱਟੈ ਛੋਰੀ ਨਾ ਛੁੱਟੈ ਐਸੀ ਮਾਧੋ ਖਿੰਚ ਤਣੀ। ਜਿਹੜਾ ਇੱਕ ਵਾਰੀ ਅੰਦਰੋਂ ਪਿਆਰ ਕਰ ਲੇ, ਅੱਜ ਕੱਲ੍ਹ ਬੜੇ ਆਖਦੇ ਨੇ ਕਿ ਫਲਾਨੇ ਨੇ ਅੰਮ੍ਰਿਤ ਛਕਿਆ ਸੀ, ਦਾ ਪਰਸਨ ਵਾਜ਼ ਬੈਪਟਾਈਜ਼ਡ, ਹੀ ਟੁੱਕ ਅੰਮ੍ਰਿਤ, ਪਰ ਅੱਜ ਟੁੱਟ ਗਿਆ, ਅੱਜ ਅੰਮ੍ਰਿਤ ਭੰਗ ਹੋ ਗਿਆ। ਗੁਰਮੁਖ ਮਹਾਂਪੁਰ ਕਿਹਾ ਕਰਦੇ ਨੇ ਉਹ ਅੰਦਰੋਂ ਜੁੜਿਆ ਹੀ ਨਹੀਂ ਸੀ। ਜਿਹੜਾ ਟੁੱਟ ਜਾਵੇ ਗੁਰਮੁਖ, ਉਹ ਜਿਹੜੇ ਅੰਮ੍ਰਿਤ ਭੰਗ ਹੋ ਜਾਵੇ ਉਹ ਕਿੱਦਾਂ ਜੁੜ ਸਕਦਾ? ਜਿਹੜਾ ਇੱਕ ਵਾਰੀ ਜੁੜ ਜੇ ਫਿਰ ਗੁਰਮੁਖ, ਉਹਦਾ ਕੀ ਹਾਲ ਹੈ? ਤੋੜਿਆ ਨਹੀਂ ਟੁੱਟਦੀ, ਤੋੜਿਆ ਨਹੀਂ ਟੁੱਟਦੀ, ਭੈਣਾ ਜੱਪੋ ਕੇ ਭੈਣੋ, ਤੋੜਿਆ ਨਹੀਂ ਟੁੱਟਦੀ, ਛੁੜਾਇਆ ਨਹੀਂ ਛੁੱਟਦੀ, ਜਿਨ੍ਹਾਂ ਨੇ ਅੰਦਰੋਂ ਪ੍ਰੀਤ ਪਾ ਲਈ। ਗੁਰਮੁਖੋ ਦੈਟਸ 5 ਡਿਫਰੈਂਟ ਟਾਈਪਸ ਆਫ ਪ੍ਰੇਮ। ਇੱਕ ਮਾਇਆ ਪ੍ਰੇਮ ਆ। ਮਾਇਆ ਪ੍ਰੇਮ ਕੀ ਆ? ਉਹ ਪ੍ਰੇਮ ਯੂ ਓਨਲੀ ਹੈਵ ਲਵ ਵਿਦ ਯੋਰ ਗੁਰੂ। ਵਾਈ? ਅਖੰਡ ਪਾਠ ਕਰ ਲੈਂਦੇ ਹਾਂ, ਰੋਲ ਵੀ ਲਾ ਲਾਂਗੇ, 4 ਪੌਂਡ ਘੰਟੇ ਦੇ ਮਿਲਦੇ ਨੇ, ਚੱਲ 2 ਘੰਟੇ ਲਾ ਲਾਂਗੇ। ਇਹਨੂੰ ਕਹਿੰਦੇ ਨੇ ਮਾਇਆ ਪ੍ਰੇਮ। ਅਸੀਂ ਕੀਰਤਨ ਕਰਦੇ ਹਾਂ ਮਾਇਆ ਵਾਸਤੇ, ਮਾਇਆ ਇੰਨੀ ਦਿਓ ਅਸੀਂ ਤਾਂ ਕੀਰਤਨ ਕਰਾਂਗੇ, ਇਹਨੂੰ ਕਹਿੰਦੇ ਨੇ ਮਾਇਆ ਪ੍ਰੇਮ। ਸੰਤ ਬਾਬਾ ਆਨੰਦ ਸਿੰਘ ਮਹਾਂਪੁਰਸ਼ ਇਹ ਦੱਸਦੇ ਹੁੰਦੇ ਸੀ, ਦਸ 5 ਡਿਫਰੈਂਟ ਟਾਈਪਸ ਆਫ ਪ੍ਰੇਮ। ਮਾਇਆ ਪ੍ਰੇਮ, ਇੱਕ ਨੰਬਰ 'ਤੇ ਮਾਇਆ ਪ੍ਰੇਮ ਆ ਗਈ। ਪਰ ਗੁਰਮੁਖ ਉਹ ਮਹਾਂਪੁਰ ਕਿਹਾ ਕਰਦੇ ਸੀ ਜੀਵਨ ਦੇ ਗੁਜ਼ਾਰੇ ਵਾਸਤੇ ਮਾਇਆ ਵੀ ਚਾਹੀਦੀ ਆ। ਜੇ ਰੌਲ ਲਾ ਲਿਆ 2 ਘੰਟੇ ਦਾ, ਬਾਅਦ ਵਿੱਚ 15 ਮਿੰਟ ਵਾਸਤੇ ਚੌਰ ਸਾਹਿਬ ਕਰ ਮਹਾਰਾਜ, ਤੇਰੀ ਕਿਰਪਾ ਦੇ ਨਾਲ ਬਾਣੀ ਪੜ ਹੋਈ ਹੈ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ। ਮਾਇਆ ਵੀ ਚਾਹੀਦੀ ਆ, ਗ੍ਰਿਸਤੀ ਆ, ਪਰਿਵਾਰ ਨੂੰ ਵੀ ਸਾਂਭਣਾ, ਬੱਚਿਆਂ ਨੂੰ ਵੀ ਪਾਲਣਾ। ਜੇ ਕੀਰਤਨ ਵੀ ਕਰਦਾ, ਆਪਣੇ ਆਪਣੀ ਮਾਇਆ ਵਿੱਚੋਂ ਦਸਵੰਧ ਵੀ ਕੱਢ ਕੇ ਕਿਸੇ ਗਰੀਬਾਂ ਨੂੰ ਵੀ ਦੇ। ਆਮ ਕਰਕੇ ਭਰਿਆ ਨੂੰ ਭਰਦੀ ਦੁਨੀਆ, ਪੁੱਛਦਾ ਕੌਣ ਗਰੀਬਾਂ ਨੂੰ? ਜਾ ਕੇ ਇੰਡੀਆ ਵਿੱਚ, ਨਹੀਂ ਤਾਂ ਗੋ ਟੂ ਅਫਰੀਕਾ, ਜਿੱਥੇ ਲੋੜ ਆ ਉੱਥੇ ਜਾ ਕੇ ਗਰੀਬ ਬੱਚੇ ਨੂੰ ਕੋਈ ਅੰਨ ਪਾਣੀ ਛਕਾ ਜਾ ਕੇ। ਗੋ ਆਨ ਗਿਵ ਸਮ ਮਨੀ ਟੂ ਦਾ ਪੋਰ, ਗੋ ਆਨ ਹੈਲਪ ਸਮਵਨ ਆਊਟ, ਕਿਸੇ ਗਰੀਬ ਲੜਕੀ ਦਾ ਆਨੰਦ ਕਾਰਜ ਕਰ। ਇਹ ਇੱਕ ਨੰਬਰ 'ਤੇ ਆ ਗਈ ਮਾਇਆ ਪ੍ਰੇਮ। ਦੂਸਰੇ ਨੰਬਰ 'ਤੇ ਵਸਤੂ ਪ੍ਰੇਮ। ਸੋ ਦ ਸੈਕਿੰਡ ਥਿੰਗ ਇਜ਼ ਵਸਤੂ ਪ੍ਰੇਮ। ਵਾਟ ਇਜ਼ ਵਸਤੂ ਪ੍ਰੇਮ? ਅਸੀਂ ਉਸ ਉਦੋਂ ਹੀ ਨਾਮ ਜਪਣਾ ਜਦੋਂ ਕੋਈ ਚੀਜ਼ ਦੀ ਲੋੜ ਹੋਵੇ। ਪੁੱਤਰ ਦੀ ਦਾਤ ਦਿਓ ਮਹਾਰਾਜ, ਬਲੈਸ ਮੀ ਵਿਦ ਅ ਸਨ, ਮੈਂ 40 ਦਿਨ ਵਾਸਤੇ ਬਾਣੀ ਪੜੂੰਗੀ,
40 दिन वास्ते जपजी साहिब दा पाठ करूंगी, चौपी साहिब दे 25-25 पाठ करूंगी, मैनू पुत्तर दी दात बख्श दिओ। हुण गुरमुखो महापुरख क्या करदे सी, जे इस बहाने भी जुड़ गए वस्तु करके, ये भी बहुत वधिया आ करके, नाम जप जप के जप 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 के एक ना एक दिन प्रेम भी बन जाएगा। एक नंबर ते माया प्रेम, दूसरे नंबर ते वस्तु प्रेम, तीसरे नंबर ते मौसम प्रेम। हुण झाती मार अपने अंदर, सानू वेखना चाहिदा कि वैन इस विंटर कौन सवेर नू ऐतवार आउंदा गुरु घर। फिर जदों हुण आ ठंड हो गई आ, हुण मौसम बदल लग पिया, कोई कोई निकलदा रजाइयां विच्चों, नहीं तां दिल ही नहीं करदा। आखो सतनाम, रजाई विच्चों निकलना किसे दा दिल करदा? हीटर लाया हुंदा सेंट्री हीटिंग, दिल नहीं करदा इशनान करिए, बैड विच्चों नूं निकलण नूं नहीं दिल करदा। अज ऐतवार है, संडे, वाई कांट वी रेस्ट टुडे, आई डोंट वांट टू गो गुरुद्वारा, मॉम लेट मी जस्ट स्टे होम टुडे। आम करके असीं इदां दीआं गल्लां सोचदे आ मन विच, मंडे तों लै के सैटरडे तक कम कार विच आ, हुण ऐतवार दी दिन दी छुट्टी आ, अज तां रेस्ट कर लैंदे हो। पर गुरमुखो मौसम प्रेम, जदों धुप हुंदी आ, लोह हो जांदी आ, अपने आप जाग आ जांदी आ। व्हेन इज समर द सन राइज इज अर्ली एंड वी वेक अप ऑटोमैटिकली, फिर नहीं नींद आउंदी वापस। पर जदों मौसम बदल जांदा उदों फिर नेरा होना शुरू हो जांदा। गुरमुखो 7 बजे भी नहीं लोग जागदे, फिर तो साढ़े महापुरख कहण वा कहिंदे हुंदे ने कि असीं तां सूरजमुखी हाँ, सूरजमुखी। वाई इज़ अ सूरजमुखी? सूरजमुखी इज़ अ सनफ्लावर। जदों सूरज चढ़दा उदों बंदा निकलदा रजाई विच्चों। आखो सतनाम, गुरमुखो वार वार बेनती करी दी आ कि जे सानूं कोई आख दे कि कलगी धर मारा साढ़े लोकल गुरद्वारे आए आ, गुरु नानक सच्चे पातशाह ने अज वेंसफील्ड गुरद्वारे आना दर्शन देने, वैसे महाराज साढ़े नाल ने, यह गल है कि तुम बहर ना जाके तुम दो गल्ला बना लग जो कि कहते हैं गुरु नानक देव जी ने आना है। बड़े लोग गल्ला गलत भी लै जाते हैं। गुरु ग्रंथ साहिब महाराज साढ़े दसा गुरां की जोत आ, जिन्हें समझ लिया वो कार्य रास हो गए ने। दोज इंडिविजुअल्स दैट हैव रेकगनाइज गुरु ग्रंथ साहिब महाराज एज अ हाजर नाजर प्रतक गुरु, जिन्होंने दे समझिया गुरु नूं, गुरमुख फिर उन्होंने झोलियां भी अपनियां भरा लिया, उन्हां दीआं अरदासां बेनतियां भी प्रवान हो गई। पर मैं वैसे एग्जाम्पल लैंदा, जे कोई आख दे सानू कि कलगी धर महाराज ने सानू दर्शन देने ने गुरुद्वारे नाल लोखल गुरु घर इन वेंसफील्ड, असी की सोचांगे, असी की महाराज नू पुछांगे? व्हाट वुड वी आस्क गुरु कलगी धर महाराज? महाराज थोड़ा धन्यवाद तुसी अपने चार लाल वारते साडे ले, ये आखांगे? महाराज थोड़ा धन्यवाद आप तां कंडियां दीआं सेजां ते पैंदे रहे, सानू तां मखमलन दीआं रजाइयां मिल गईआं। You used to sleep on thorn bushes. You used to sleep on thorns. And we've got beds for ourselves. Asi tanwad karna siga gurmukho nahi. Tanwad karan de jogge nahi asi hage. We don't thank Maharaj. Sama ke mangde rende ya. Jidi cheej Maharaj ne sanu ditti ya. Daat ditti ya. Oda shukrana nahi karde hage. Par ki hoga fir daat pyari. Visreya daatara. Maharaj gives us the daats. We do ardasa in front of Guru Maharaj. Maharaj sanu naukri bakhsho. Give me a promotion in my job. Maharaj job de dende ya. But we forget Vaheguru. Daat pyari lag jandi ya. Daatar nu bhul jande ya. Den wale nu bhul jande ya. Je bhul gaye oh daatan fir dukh den lag jandiyan ne. Those daats, puttar di daat mangi sigi, Maharaj ne puttar bakhshta. Par gurmukho puttar jadon mile ya us akal purakh nu bhul gaye. Because we've got the sun now. Partiyan karo, sharabaan, meat, bukharabaan, iddan da kam kar shuru kar le. Us daatar nu bhul gaye, oh puttar vi jehdi daat aa, fir mogro sanu dukhi dinda aa. Aam karke vekhe ne parivar aakhde, iddan di aulaad ghar vich na hi hundi theek si. Puttar iddan da aa gaya ghar vich. Ardaasaan badiyan karde sige, iddan da puttar nirlaik, jehda saade koi saadi baat hi nahi puchda. आम करके असी अरदासा करते हैं साढ़े घर विच औलाद होवे जिहड़ी सानू वडेपे विच साथ देवे। आम करके मदर्स एंड फादर्स डू अरदास टू महाराज, ब्लेस अस विद दोज काइंड ऑफ किड्स दैट विल लुक आफ्टर अस इन द फ्यूचर व्हेन वी गो ओल्ड। अंत वेले सानू पानी दा घुट पलाउण वास्ते भी नाल खड़े होण, मोढ़े नाल मोढ़ा ला के साढ़े नाल तुरन, जो असी कहोंगे वह मनन। पर गुरमुखो जे असी वह दात नू उस अकाल पुरख नू भुल गए जिहड़ा देण वाला, फिर गुरमुखो Thank you.
देने वाला विसर गया तेनु दात प्यारी लगदी देने वाला विसर गया तेनु दात हाँ जी देने वाला गज के दात हाँ जी दाते नु भुल गया दाते नु भुल गया दाता नाल प्यार पै गया दाते नु भुल गया दाता नाल प्यार पै गया जपो संग पे दाता नाल बैठा जपो दाता नाल प्यार पै गया मौसम प्रेम जदों विंटर आ उदों गुरुद्वारे जाना नहीं समर विच हरेक कोई जांदा पर गुरमुखो ये मार्ग ते विरले ही धरदे ने इट्स सो हार्ड टू वॉक ऑन दिस पाथ ओनली अ फ्यू पीपल कैन वॉक ऑन दिस समर विच हरेक कोई अमृत वेले पहुँचदा ਸਰਦੀਆਂ ਵਿੱਚ ਜਦੋਂ ਠੰਡ ਵਿੰਟਰ ਸ਼ੁਰੂ ਹੋ ਗਿਆ ਉਦੋਂ ਕੋਈ ਕੋਈ ਜਾਂਦਾ ਵੇਖ ਲਿਓ ਤੁਸੀਂ ਆਪ ਤਜਰਬਾ ਲਾ ਕੇ ਐਸਟੀਮੇ ਇਹ ਸਾਹਿਬ ਭਾਈ ਸਾਹਿਬ ਹੁਣੀ ਇੱਥੇ ਗੁਰੂ ਘਰ ਸੇਵਾ ਕਰਦੇ ਵੇਖਦੇ ਹੀ ਨੇ ਕੌਣ ਆਉਂਦਾ ਕੌਣ ਜਾਂਦਾ ਇਹਨਾਂ ਨੂੰ ਆਪ ਵੀ ਪਤਾ ਹੋਏਗਾ ਕਿ ਵਿੰਟਰ ਵਿੱਚ ਸੰਗਤ ਘੱਟ ਜਾਂਦੀ ਆ ਅਤੇ ਸਮਰ ਵਿੱਚ ਵੱਧ ਜਾਂਦੀ ਆ ਪਰ ਗੁਰਮੁਖੋ ਅਸੀਂ ਮੌਸਮ ਪ੍ਰੇਮ ਨਹੀਂ ਰੱਖਣਾ ਨਾ ਮਾਇਆ ਪ੍ਰੇਮ ਚਾਹੀਦਾ ਨਾ ਵਸਤੂ ਪ੍ਰੇਮ ਚਾਹੀਦਾ ਨਾ ਮੌਸਮ ਪ੍ਰੇਮ ਚਾਹੀਦਾ ਗੁਰਮੁਖੋ ਜੇ ਪ੍ਰੇਮ ਗੁਰੂ ਨਾਲ ਚਾਹੀਦਾ ਸਮਰਪਿਤ ਪ੍ਰੇਮ ਚਾਹੀਦਾ ਸਮਰਪਿਤ ਵੈਨ ਯੂ ਗਿਵ ਐਵਰੀਥਿੰਗ ਟੂ ਯੋਰ ਗੁਰੂ ਧਨ ਮਨ ਐਂਡ ਧਨ ਮਨ ਧਨ ਸਭ ਸੌਂਪ ਗੁਰੂ ਕੋ ਗਿਵ ਐਵਰੀਥਿੰਗ ਯੋਰ ਵਾਊਥ ਯੋਰ ਹਾਊਸ ਯੋਰ ਬਾਡੀ ਯੋਰ ਮਾਇੰਡ ਐਵਰੀਥਿੰਗ ਗੁਰੂ ਨੂੰ ਦੇ ਦੇ ਮਨ ਵੇਚੇ ਸਤਿਗੁਰ ਕੇ ਪਾਸ ਤਿਸ ਸੇਵਕੇ ਕਾਰਜ ਰਾਸ ਕਾਰਜ ਰਾਸ ਕਰਨਾ ਚਾਹੁੰਦੇ ਹਾਂ ਪਰ ਮਨ ਦੇ ਪਿੱਛੇ ਭੱਜੀ ਫਿਰਦੇ ਹਾਂ ਜਿੰਨੇ ਚਿਰ ਤੱਕ ਗੁਰੂ ਨੂੰ ਮਨ ਨਹੀਂ ਵੇਚਦੇ ਇਨ ਥਿਊ ਵੀ ਡੋਂਟ ਸਾਲਾ ਮਾਇੰਡ ਟੂ ਆ ਗੁਰੂ ਜੋ ਗੁਰੂ ਕਹੂਗਾ ਉਹੀ ਕੰਮ ਕਰਨਾ ਜਿੰਨੇ ਚਿਰ ਤੱਕ ਮਨ ਨਹੀਂ ਵੇਚਦੇ ਗੁਰਮੁਖੋ ਸਾਡੇ ਕਾਰਜ ਰਾਸ ਨਹੀਂ ਹੋ ਸਕਦੇ ਜਿੰਨੇ ਮਰਜ਼ੀ ਅਸੀਂ ਅਰਦਾਸਾਂ ਕਰੀ ਜਾਈਏ ਜਿੰਨੇ ਮਰਜ਼ੀ ਅਖੰਡ ਪਾਠ ਕਰਾਈ ਜਾਈਏ ਜਿੰਨੇ ਮਰਜ਼ੀ ਰੁਮਾਲੇ ਚੜ੍ਹਾਈ ਜਾਈਏ ਮਨ ਵੇਚਣਾ ਪਊਗਾ ਹੁਣ ਸਮਰਪਿਤ ਪ੍ਰੇਮ ਇਹ ਆ ਕਿ ਸਭ ਕੁਛ ਗੁਰੂ ਨੂੰ ਦੇ ਤਾ ਉਹ ਕਲਗੀਧਰ ਪਾਤਸ਼ਾਹ ਦੇ ਇਤਿਹਾਸ ਵੱਲ ਝਾਤੀ ਮਾਰ ਕੇ ਵੇਖੋ In the life of Guru Gobind Singh Maharaj, ਹੁਣ ਗੁਰਮੁਖੋ ਇੱਕ ਵਜੇ ਤੱਕ ਸਮਾਪਤੀ ਕਰ ਦੇਣੀ ਆ ਕੋਈ ਉੱਠ ਕੇ ਨਾ ਜਾਵੇ ਹੁਣ ਇੱਦਾਂ ਹੀ ਇਕਾਗਰਤਾ ਬਖਸ਼ਿਓ
ਸਾਡੇ ਮਹਾਂਪੁਰਸ਼ ਕਿਹਾ ਕਰਦੇ ਨੇ ਜਦੋਂ ਇਤਿਹਾਸ ਦੀ ਗੱਲ ਚੱਲੇ ਇੱਦਾਂ ਹੋਵੇ ਕਿ ਅਸੀਂ ਉੱਥੇ ਹੀ ਬੈਠੇ ਹਾਂ ਜ਼ਿਫ ਵਿਦ ਹੈ। ਹੁਣ ਕਲਗੀਧਰ ਪਾਤਸ਼ਾਹ ਦਾ ਦੀਵਾਨ ਸਜਿਆ ਹੋਇਆ, ਮਹਾਰਾਜ ਆਪਣੇ ਸਿੰਘਾਸਨਾਂ 'ਤੇ ਬੈਠੇ ਹੋਏ ਨੇ, ਦੱਸੇ ਇਨ ਆਨ ਦੈ ਥਰੋਨ, ਜਿੱਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਗਤ ਨੂੰ ਦਰਸ਼ਨ ਇਸ ਵੇਲੇ ਦੇ ਰਹੇ ਨੇ, ਇੱਦਾਂ ਹੀ ਕਲਗੀਧਰ ਪਾਤਸ਼ਾਹ ਸੰਗਤਾਂ ਦੀਆਂ ਅਰਦਾਸਾਂ ਸੁਣ ਸੁਣ ਕੇ ਪੂਰੀਆਂ ਕਰਦੇ ਨੇ। ਇੱਕ ਨੌਜਵਾਨ ਸਿੱਖ ਆਇਆ ਮਹਾਰਾਜ ਦੇ ਚਰਨਾਂ ਵਿੱਚ, ਹੀ ਬਾਓ ਡਾਊਨ ਟੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਨਮਸਕਾਰ ਕੀਤੀ ਨੌਜਵਾਨ ਨੇ। ਜਦੋਂ ਉੱਠਣ ਲੱਗੇ ਵਾਪਸ ਜਾਣ ਲੱਗਾ, ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਉਹ ਸਿੱਖਾ ਤੇਰਾ ਨਾਂ ਕੀ ਹੈ, ਵਟਸ ਯੋਰ ਨੇਮ? ਉਹ ਬੱਚਾ, ਉਹ ਨੌਜਵਾਨ ਕਹਿਣ ਲੱਗਾ, ਮਹਾਰਾਜ ਮੇਰਾ ਨਾਂ ਜੋਗਾ। ਅੱਛਾ, ਤੂੰ ਕਿਹਦੇ ਜੋਗਾ? ਤੂੰ ਮੇਰੇ ਜੋਗਾ, ਤਾਂ ਤੂੰ ਪਰਿਵਾਰ ਜੋਗਾ। ਆਖੋ ਸਤਨਾਮ, ਗੱਜ ਕੇ ਆਖੋ ਸਤਨਾਮ। ਗੁਰਮੁਖੋ, ਸੰਗਤ ਢਿੱਲੀ ਬੜੀ ਪੈਂਦੀ ਹੈ, ਪਤਾ ਨਹੀਂ ਕੀ ਗੱਲ ਹੈ। ਗੱਜ ਕੇ ਬੋਲਿਆ ਕਰੋ, ਗੱਜ ਕੇ ਆਖੋ ਸਤਨਾਮ। ਆ ਨਾਮ ਜਪ ਕੇ ਆਪ ਜੀ ਦਾ ਹੀ ਫਾਇਦਾ ਹੋਣਾ। ਆ ਵਾਹਿਗੁਰੂ ਜਿਹੜਾ ਜਪਦੇ ਹਾਂ, ਕੋਈ ਟੈਕਸ ਨਹੀਂ ਇਸ 'ਤੇ ਲੱਗਾ। ਜਿਹੜਾ ਜਪੂਗਾ ਉਹਨੂੰ ਟੈਕਸ ਪੇ ਕਰਨਾ ਪਊਗਾ। ਜਿਹੜਾ ਜਪੂਗਾ ਉਹਦਾ ਭਲਾ ਹੋਊਗਾ, ਉਹਦਾ ਸੁਧਾਰ ਹੋਊਗਾ, ਉਹਦੀ ਰਸਨਾ ਪਵਿੱਤਰ ਹੋਊਗੀ। ਨਾਮ ਕਹਿਤ ਗੋਬਿੰਦ ਕਾ ਸੁੱਚੀ ਪਈ ਰਸਨਾ। ਇਸ ਕਰਕੇ ਗੱਜ ਕੇ ਆਖੋ ਸਤਨਾਮ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਜੋਗਾ ਤੂੰ ਮੇਰੇ ਜੋਗਾ, ਤਾਂ ਪਰਿਵਾਰ ਜੋਗਾ। ਹੂ ਜੀ ਬਲੀਵ, ਹੂ ਜੀ ਬਿਲੋਂਗ ਟੂ? ਉਸ ਵੇਲੇ ਉਹ ਨੌਜਵਾਨ ਕਹਿਣ ਲੱਗਾ, ਮਹਾਰਾਜ ਮੈਂ ਆਪ ਜੀ ਜੋਗਾ, ਆਮ ਯੋਸ। ਮਹਾਰਾਜ ਕਹਿਣ ਲੱਗੇ, ਜੇ ਤੂੰ ਮੇਰੇ ਜੋਗਾ ਫਿਰ ਜੋਗੇ ਆ, ਮੈਂ ਤੇਰੇ ਜੋਗਾ। ਜੇ ਇਫ ਯੂ ਮਾਈਂਡ ਦੈਨ ਆਮ ਯੋਸ ਇਜ਼ ਵੈਲ। ਇਸ ਵਾਸਤੇ ਅਰਦਾਸ ਕਰੀ ਦੀ ਆ, ਮੈਂ ਤੇਰਾ ਹੋ ਗਿਆ ਜੀ ਮਾਲਕਾ, ਸਦਾ ਰਹੀ ਤੂੰ ਮੇਰਾ। ਮੈਂ ਤੇਰਾ ਹੋ ਗਿਆ ਜੀ ਮਾਲਕਾ, ਸਦਾ ਰਹੀ ਤੂੰ ਮੇਰਾ। ਮੈਂ ਤੇਰਾ ਹੋ ਗਿਆ ਜੀ ਮਾਲਕਾ, ਭੈਣਾ ਜੱਪੋ ਮੈਂ ਤੇਰਾ ਹੋ ਗਿਆ ਜੀ। ਕਹਿਣ ਲੱਗਾ, ਮਹਾਰਾਜ ਮੈਨੂੰ ਮਾਣ ਆ ਆਪ ਜੀ ਤੇ, ਆਈ ਹੈਵ ਪ੍ਰਾਈਡ ਐਸ ਯੂ ਮਾਈ ਗੁਰੂ। ਉਸ ਵੇਲੇ ਭਾਈ ਜੋਗਾ ਕਹਿਣ ਲੱਗਾ, ਕੋਈ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਲੱਗੇ ਜੋਗੇ ਆ, ਪਰਖਾਂਗੇ ਬੋਲ ਠੈਸ ਤੇ ਸਾਹ। ਅੱਜ ਤੂੰ ਬਚਨ ਕਰ ਗਿਆ ਕਿ ਮੈਂ ਆਪ ਜੀ ਜੋਗਾ, ਮੈਂ ਅੱਗੇ ਉਹ ਆਖਿਆ ਬੇਟਾ ਮੈਂ ਤੇਰੇ ਜੋਗਾ, ਆ ਪਰਖਾਂਗੇ ਫਿਰ ਬੋਲ ਠੈਸ ਤੇ ਸਾਹ। ਗੁਰਮੁਖ, ਸੱਚਾਈ ਗੱਲ ਆ, ਬੱਚਾ ਸਕੂਲੇ ਜਾਂਦਾ, ਖਿੱਚ ਗਈ ਉੱਠੀ ਸਕੂਲ। ਥੋੜ੍ਹਿਆਂ ਨੇ ਜੀ ਸੀ ਐੱਸ ਈ ਕਰਦੇ ਹੋਣੇ ਆ, ਥੋੜ੍ਹੇ ਆਈ ਲੈਵਲ ਕਰਦੇ ਹੋਣੇ, ਥੋੜ੍ਹੇ ਯੂਨੀਵਰਸਿਟੀਆਂ ਵਿੱਚ ਆਪਣਾ ਪਹਿਲਾ ਸਾਲ ਲਾਉਂਦੇ ਹੋਣੇ ਆ। ਜਿਹੜਾ ਪੜ੍ਹੂਗਾ ਉਹਦੇ ਪਰਚੇ ਤਾਂ ਜ਼ਰੂਰ ਪੈਣਗੇ। The person that studies, he has to give exams, he has to do his papers. Paper bharne zarur painge, parche ode honge. Gurmukho, jehda is marg te turda, kalgiyan wala ohna de vi parche lenda hai. Pama ghar vich dukh aa jae, jidda marzi parche pende ne, is sanu eh parche samjh ke sanu inna to utte uthna pauga. Parchiyan vich fasna nahi, sanu apne aap nu inna train, inna abhyas hona chahida sade vich ਕਿ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜਿੱਦਾਂ ਮਾਵਾਂ ਨੇ ਆਖਿਆ ਸੀ, ਮੀਰ ਮੰਨੂ ਦੀਆਂ ਜੇਲ੍ਹਾਂ 'ਚ ਬੈਠੀਆਂ ਨੇ, ਤੇਰਾ ਕੀ ਆ ਮਿੱਠਾ ਲਾਗੇ। ਸੰਗਤੇ ਆਖੋ, ਤੇਰਾ ਕੀ ਆ ਮਿੱਠਾ ਲਾਗੇ, ਇਹ ਆਖਣਾ ਪਊਗਾ। ਪਰ ਗੁਰਮੁਖੋ ਵਿਰਲੇ ਹੀ ਆਖ ਸਕਦੇ ਆ, ਨਹੀਂ ਤਾਂ ਅੱਜ ਕੱਲ੍ਹ ਅਸੀਂ ਹਾਏ ਹਾਏ ਕਰਦੇ ਹਾਂ। ਪਰ ਗੁਰਮੁਖੋ ਮੈਂ ਇੱਕ ਇੱਥੇ ਬੇਨਤੀ ਕਰਨੀ ਚਾਹੁੰਦਾ, ਮਹਾਰਾਜ ਨੇ ਸਾਨੂੰ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਜਦੋਂ ਸਿੰਘ ਸਿੰਘ ਨੂੰ ਮਿਲੇ ਅਤੇ ਸਿੰਘ ਸਿੰਘਣੀ ਨੂੰ ਮਿਲੇ, ਜਦੋਂ ਮੇਰਾ ਖਾਲਸਾ ਮਿਲੇ, ਆਪਸ ਵਿੱਚ ਹੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ
वाहेगुरु जी की फतेह बुलाया करे। आगे आवत सिंह जो पावे वाहेगुरु की फतेह बुलावे। फतेह बुलानी चाहिए आ। अजकल असी की करते हैं, हाई हाउ यू डूइंग, गुड बाय, गुड नाइट, वी गोइंग नाउ, हाई हाई करी जाते हैं। माँ अपने पुत नूं मिलदी आ, हाई बेटा हाउ आर यू टुडे, काम ते जांदी आ, हुण मैं चली आ काम तो आउंदी आ, हाई हाउ आर यू टुडे, अपने घर वाली नूं हाई हाई करदी आ। गुरमुखो हाई कौन आखदा, गुरबाणी विच महाराज ने मोर लाती, पापी कर्म कमावदे करदे हाए हाए। हुण वेख लो असी पापी आ, हाय हाय करी फरदे आ। महाराज ने कहा सी जदों खालसा गज के फतेह बुलाऊगा अंदरों वीर रस आऊगा, अंदरों चढ़दी कला नाल मन महसूस होऊगा। पर गुरमुख असी हाय हाय करी फिरदे आ, फिर पापी हाय हाय करदे ने। ताईं तां घरां विच दुख आ, फतेह ही भुल गई सानूं। महाराज ने आख्या सीगा कि इह खालसा काल पुरख दा, दिस विक्ट्री, दिस फतेह इज़ अकाल पुरख दी इज़ वा। जे घरां विच असी फतेह लियाओगे, अज इह गल प्रण करके जाओ, जे मां पुत्तर नूं मिले, घर वाली घर वाले नूं मिले, व्हेनेवर वी मीट आवर फैमिली मैंबर्स, हाई हाई नहीं करनी, गुड बाय नहीं करनी, आपस विच ही फतेह बुलाया करो। गुरमुखो तुसीं आप वेख लियो, ये फतेह ने आप जी दे परिवार का माहौल ही बदल देना। माहौल ही बदल जाता फतेह बुला बुला के। आपस विच ही फोन अटेंड करना, उदों भी फतेह बुलाओ। मैनू इत्थे तक गुरसिख जानदे ने, जे कोई गोड़ा भी मिले उहनू भी फतेह बुलाउंदे ने, आखो सतनाम। मैं अगली बार भी बेनती कीती सीगी इत्थे बर्मी विलन हाल गुरु घर विच, इंग कोवेंट्री विच, एक निहंग सिंह आ, फार्मासिस्ट आ उह, ही इज़ अ फार्मासिस्ट। अजकल लोग कह दिंदे ने जे साडा बच्चा भाई बन गया कम कार किदां करूँ, जे साडा पुत्र बाणा पा लग पिया कम। अजकल नौजवान चाहुंदे ने अखिज वन वै बाणे, माँ प्यो रोकदे आ, पुत्रा तेरा विआह नहीं होना, आखो सतनाम। सानू भी बड़ी बार आखिया सी माता पिता ने, ना इधर नू लग, कुछ नहीं होना तुहाडा। पर गुरमुखो महाराज फिर अपने आप भगतां दे कारज रास करदे। एक बारी लगना चाहीदा। उह निहंग सिंह गुरमुखो बाणा पा के फार्मसी विच जांदा आ, ही वर्क्स लोकम, लोकम ते कम करदा, जिथे उहनू बुलाउणगे उत्थे चल जांदा। समटाइम्स बर्मिंगमेंस, समटाइम्स लेस्टर साइड, समटाइम्स कोवेंट्री इन नीटन, जिथे बुलाउणगे लोकम करदा उत्थे जांदा। हुण गुरमुखो हैरानगी दी गल इह आ, जिहड़े उहदियां असिस्टेंट्स हुंदियां ने, जिहड़े फार्मसिस्ट पिछे भजदियां नहीं हुंदियां नाल, जिहड़ियां हुंदियां ने, उहनां नूं कंपनी नूं फोन करके पता करना पैंदा कि सच्ची बंदा उद्दी तां नहीं झूठ बोलदा। बाणे प्रभाव इन्ना बाणे दा आया कि जदों अंदर तुरिया जांदा उहनूं कार्ड विखालना पैंदा कि मैं आप जी दा फार्मासिस्ट आं। अज इह कलगी धर पातशाह दी देण आ। दस्तारां बनण वाले सिंह डॉक्टर बने ने, दस्तारां बनण वाले सिंह ऑफिसां विच बैठे ने, इह सब देण कलगी धर दी आ। सरदारियां बख्शियां होईआं महाराज ने, पर इह सरदारियां दी कदर नहीं पाई असीं। असीं रोड़ती, मैं अगली वार लैमिंटन पिछले हफ्ते दीवान होया सी, उत्थे आखिया सी कि कलगीधर पातशाह ने अपना जोड़ा उतार लिया सी, दे ठुक द शूज ऑफ। चमकौर दी गली जदों महाराज ने छड्डी, ललकार के गए, कहिंदे कि मैं डर के नहीं जाना, तारी मारी कलगीधर महाराज ने, दे खलप्ट। जदों महाराज लंघ के गए चमकौर दी गली तों, अपना जोड़ा उतार लिया सी महाराज ने, दे ठुक द जोड़ा ऑफ, दे ठुक द शूज ऑफ। भाई दया सिंह कहन लगा, महाराज अपना जोड़ा क्यों उतारिया, वाई यू टेकन योर शूज ऑफ। महाराज कहन लगे, जिथे तुरक लम्मे पए आ, वेयर द मोगल्स आर इन द फील्ड, बैटल फील्ड, उत्थे मेरे लाडलियां फौजां भी लम्मियां पईआं, शहीदियां जिन्हां ने प्राप्त कीतीआं, मेरियां लाडलियां फौजां भी उत्थे शहीद होईआं। ओह मैं नहीं चाहुंदा दस्तारां सिरां तों लईआं होणीआं, केस खिलड़े होणगे, मैं नहीं चाहुंदा मेरा जोड़ा उहनां दे केसां ते लगे, आखो सतनाम। आई डोंट वांट माई शू टू टच दैट केस। असीं आम करके बाबर दी दुकान विच जा के केस कटदे आ, पर गुरमुखो तुसीं आप वेख लो, ओही कट्टण वाला अपने केसां उत्ते तुरी फिरदा है। वेखिया ही हुंदा केस थले डिगदे आ, ओही पैर ला के ओ कलगियां वाले ने इन्ना सत्कार दिता सी। मैं अगले दवाना च भी बेनतियां करदा हुंदा कि एक गुरसिख ने मैनू आख्या सीगा, मैं 10 साल दा सी जदों मैं केस रखे अपने, आई यूज़ टू कट माई हेयर व्हेन आई वाज़ अ किड, मारे भाग सी, मारे कर्म सी मेरे। महाराज ने तरस किया, 10 साल दा सी जदों केस रखे, मैनू एक गुरसिख ने गल कही सी, आंदा स्टेड विद मी, जिदा तीरनी वजदा दिल विच जाके इदा मेरे लगी गल। ओह ही सैड, जे उंगली कट्टी जाए खून वगदा, जे बांह कट्टी जाए, इफ आर आर्म गेट्स चॉप्ड ऑफ वी फील द पेन, जे लत वड्डी जाए सानू दुख लगदा, महसूस हुंदा दुख। आ केस भी लिविंग आ, देयर इज अ लिविंग, इट्स अ लिविंग थिंग आ केस। जदों कटदे आ फिर वधदे आ, कटदे आ फिर वधदे आ।
ਕਹਿੰਦੇ ਇਹਦਾ ਦੁੱਖ ਕਿਉਂ ਨਹੀਂ ਸਾਨੂੰ ਮਹਿਸੂਸ ਹੁੰਦਾ। ਜੇ ਬਾਂਹ ਕੱਟੀ ਜਾਏ ਸਾਨੂੰ ਦੁੱਖ ਲੱਗਦਾ, ਜਦੋਂ ਕੇਸ ਕੱਟੇ ਜਾਂਦੇ ਆ ਸਾਨੂੰ ਦੁੱਖ ਕਿਉਂ ਨਹੀਂ ਲੱਗਦਾ? ਉਹ ਗੁਰਸਿੱਖ ਕਹਿਣ ਲੱਗਾ ਕਰਕੇ ਇਹ ਕੇਸਾਂ ਦਾ ਦੁੱਖ ਕਲਗੀਧਰ ਪਾਤਸ਼ਾਹ ਸਹਿੰਦੇ ਨੇ। ਆਖੋ ਸਤਨਾਮ। ਦ ਪੇਨ ਆਫ ਕਟਿੰਗ ਆ ਕੇਸ, ਇਹ ਖੂਨ ਮਹਾਰਾਜ ਦੇ ਸਰੀਰ ਵਿੱਚੋਂ ਨਿਕਲਦਾ ਹੈ। ਹੁਣ ਵੇਖ ਲਓ ਗੁਰਮੁਖੋ, ਜੇ ਅਸੀਂ ਕੇਸਾਂ ਦੀ ਬੇਅਦਬੀ ਕਰਦੇ ਹਾਂ ਜਾਂ ਅਰਦਾਸ ਕਰਕੇ ਜਾਈਏ, ਮਹਾਰਾਜ ਅੱਜ ਤੋਂ ਬਾਅਦ ਅਸੀਂ ਕੇਸ ਨਹੀਂ ਕੱਟਾਂਗੇ, ਆਪ ਜੀ ਦੀ ਗੱਲ ਸੁਣਾਂਗੇ ਮਨ ਵਿੱਚ ਸਤਿਗੁਰ ਕੇ ਪਾਸ। ਹੁਣ ਗੁਰਮੁਖੋ, ਭਾਈ ਜੋਗਾ ਮਹਾਰਾਜ ਕੋਲ ਰਿਹਾ, ਹੀ ਸਟੇਡ ਵਿਦ ਕਲਗੀਧਰ ਪਾਤਸ਼ਾਹ ਬੜਾ ਸਮਾਂ। ਸੰਥਿਆ ਵੀ ਸਿੱਖੀ, ਰੀਡਿੰਗ ਸ਼ੁੱਧ ਗੁਰਬਾਣੀ, ਸੰਥਿਆ ਵੀ ਸਿੱਖੀ, ਸ਼ਸਤਰ ਵਿਦਿਆ ਵੀ ਸਿੱਖੀ, ਗਤਕਾ ਵੀ ਸਿੱਖਿਆ, ਹਾਊ ਟੂ ਡਿਫੈਂਡ ਯੋਰ ਸੈਲਫ, ਮਾਰਸ਼ਲ ਆਰਟਸ, ਘੋੜ ਸਵਾਰ ਵੀ ਸਿੱਖੀ, ਹਾਊ ਟੂ ਰਾਈਡ ਹੋਰਸਿਸ। ਕਲਗੀਧਰ ਪਾਤਸ਼ਾਹ ਨੇ ਬਹੁਤ ਕੁਛ ਸਿਖਾਇਆ। ਫਿਰ ਮਾਤਾ ਪਿਤਾ ਦੀ ਮਮਤਾ ਹੁੰਦੀ ਆ ਕਿ ਬੱਚੇ ਦਾ ਵਿਆਹ ਕਰਾਈਏ। ਹੁਣ ਮਾਤਾ ਪਿਤਾ ਆਏ ਵਾਪਸ ਭਾਈ ਜੋਗੇ ਦੇ, ਭਾਈ ਜੋਗੇ ਨੇ ਅੰਮ੍ਰਿਤ ਛਕਿਆ, ਭਾਈ ਜੋਗਾ ਸਿੰਘ ਬਣੇ ਆ ਫਿਰ ਵੈਨ ਹੀ ਵਾਜ਼ ਬੈਪਟਾਈਜ਼ਡ। ਹੁਣ ਮਾਤਾ ਪਿਤਾ ਵਾਪਸ ਆਏ ਕਲਗੀਧਰ ਪਾਤਸ਼ਾਹ ਕੋਲ, ਐਂਡ ਦੇ ਸੈਡ ਟੂ ਗੁਰੂ ਗੋਬਿੰਦ ਸਿੰਘ ਮਹਾਰਾਜ, ਮਹਾਰਾਜ ਸਾਡੇ ਮਾਂ ਦੀ ਮਮਤਾ ਆ, ਮੇਰੀ ਆਪਣੀ ਅਰਦਾਸ ਬੇਨਤੀ ਆਪ ਜੀ ਦੇ ਚਰਨਾਂ 'ਚ ਕਿ ਪੁੱਤਰ ਨੂੰ ਵਾਪਸ ਦੇ ਦਿਓ, ਅਸੀਂ ਇਹਦਾ ਹੁਣ ਵਿਆਹ ਕਰਨਾ ਆ, ਆਨੰਦ ਕਾਰਜ ਕਰਨੇ ਇਹਦੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ ਜੋਗਿਆ ਤੈਨੂੰ ਮਨਜ਼ੂਰ ਆ? ਭਾਈ ਜੋਗਾ ਕਹਿਣ ਲੱਗਾ ਜਿਵੇਂ ਆਪ ਜੀ ਨੂੰ ਭਾਉਂਦਾ ਮਹਾਰਾਜ, ਜੇ ਆਪ ਜੀ ਨੂੰ ਮਨਜ਼ੂਰ ਆ ਫਿਰ ਸੱਤ ਬਚਨ ਮੈਂ ਤਿਆਰ ਹਾਂ। ਵਾਪਸ ਗਿਆ ਭਾਈ ਜੋਗਾ ਘਰ ਨੂੰ। ਹੁਣ ਗੁਰਮੁਖੋ ਵੇਖੋ, ਇੱਕ ਲਾਂਵ ਹੋਈ ਅਤੇ ਦੂਸਰੀ ਲਾਂਵ ਹੋਈ, ਥ੍ਰੀ ਲਾਵਾਂ ਹੈਡ ਹੈਪਨਡ ਆਫ ਭਾਈ ਜੋਗਾ ਵਿਆਹ ਹੁੰਦਾ। ਮਹਾਰਾਜ ਨੇ ਇੱਕ ਸਿੰਘ ਨੂੰ ਭੇਜਿਆ, ਕਹਿਣ ਲੱਗੇ ਸਿੰਘਾ ਜਦੋਂ ਤੀਸਰੀ ਲਾਂਵ ਸ਼ੁਰੂ ਹੋ ਲੱਗੂਗੀ ਆ ਚਿੱਠੀ ਮੇਰੀ ਭਾਈ ਜੋਗੇ ਨੂੰ ਫੜਾ ਦੇਈਂ। ਗਿਵ ਦਿਸ ਲੈਟਰ ਆਫ ਮਾਈਨ ਟੂ ਭਾਈ ਜੋਗਾ ਵੈਨ ਇਜ਼ ਔਨ ਇਜ਼ ਥਰਡ ਲਾਵਾਂ। ਹੁਣ ਗੁਰਮੁਖੋ, ਉਹ ਸਿੰਘ ਨੇ ਸੱਤ ਬਚਨ ਕੀਤਾ ਮਹਾਰਾਜ ਨੂੰ, ਐਂਡ ਹੀ ਵੈਂਟ ਟੂਵਰਡਸ ਭਾਈ ਜੋਗਾ। ਦੋ ਲਾਵਾਂ ਤਾਂ ਉਹ ਹਟੀਆਂ ਸੀ, ਤੀਸਰੀ ਲਾਂਵ ਵਿੱਚ ਉਹ ਚਿੱਠੀ ਭਾਈ ਜੋਗੇ ਨੂੰ ਫੜਾਈ। ਜਦੋਂ ਚਿੱਠੀ ਪੜ੍ਹੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਮਹਾਰਾਜ ਨੇ ਲਿਖਿਆ ਸੀਗਾ ਭਾਈ ਜੋਗਿਆ ਉਹ ਜੇ ਲਾਵਾਂ ਹੋ ਗਈਆਂ ਠੀਕ ਹੈ, ਜੇ ਨਹੀਂ ਹੋਈਆਂ ਹੁਣ ਤੂੰ ਛੇਤੀ ਆ ਜਾ, ਛੱਡ ਕੇ ਆ ਜਾ, ਜਿਹੜਾ ਵੀ ਕੰਮ ਕਾਰ ਕਰਦਾ ਵਾ, ਐਵਰ ਯੂ ਡੂਇੰਗ ਜਸਟ ਲੀਵ ਏ ਐਂਡ ਕਮ ਬੈਕ ਟੂਵਰਡਸ ਮੀ। ਹੁਣ ਗੁਰਮੁਖ, ਜੇ ਆਮ ਬੰਦਾ ਹੁੰਦਾ ਉਹਨੇ ਸੋਚਣਾ ਸੀ ਤੀਸਰੀ ਲਾਂਵ ਆ, ਚਲੋ ਚੌਥੀ ਵੀ ਹੋ ਜੂਗੀ ਫਿਰ ਜਾਵਾਂਗੇ। ਪਰ ਗੁਰਮੁਖ ਬਚਨ ਦੇ ਵੇਖੋ ਕਿੰਨੇ ਬਲੀ ਸੀਗੇ ਫਿਰ ਗੁਰਸਿੱਖ। ਅਸੀਂ ਤਾਂ ਕਹਿੰਦੇ ਹਾਂ ਚਲੋ ਠੀਕ ਹੈ 6 ਵੱਜੂਗੇ ਫਿਰ ਬਹਿ ਜਾਂਗੇ, ਚਲੋ 7 ਵਜੇ ਰਹਿਰਾਸ ਕਰ ਲਾਂਗੇ, ਚਲੋ 9 ਵਜੇ ਕਰ ਲਾਂਗੇ, ਫਿਰ ਇਕੱਠੀ ਰਹਿਰਾਸ ਵੀ ਕਰਨੀ ਪੈਂਦੀ ਆ, ਕੀਰਤਨ ਸੁਹੇਲਾ ਵੀ ਇਕੱਠਾ ਹੀ ਕਰਨਾ ਪੈਂਦਾ। ਪਰ ਗੁਰਮੁਖੋ ਮੁਸਲਮਾਨ ਸਾਡੇ ਨਾਲ ਉਹ ਕਾਇਮ ਨੇ। ਮੁਸਲਮਾਨ ਕਿਵੇਂ, ਅਸੀਂ ਲੰਡਨ ਤੋਂ ਵਾਪਸ ਕਵੰਟਰੀ ਜਾਂਦੇ ਸੀਗੇ, ਹਾਰਡ ਸ਼ੋਲਡਰ 'ਤੇ, ਹੁਣ ਤੁਹਾਨੂੰ ਪਤਾ ਹੋਊਗਾ ਮੁਸਲਮਾਨ 5 ਨਵਾਜ਼ਾਂ ਆਪਣੀਆਂ ਕਰਦੇ ਨੇ, ਉਦਾ ਕਰਦੇ ਆ, ਦੇ ਡੂ ਦੈ ਪ੍ਰੇਅਰਸ 5 ਟਾਈਮਸ ਅ ਡੇ। ਸ਼ਾਮ ਦਾ ਵੇਲਾ ਅਸੀਂ ਸਿੱਖ ਢਿੱਲੇ ਪੈ ਜਾਂਦੇ ਹਾਂ, ਪਰ ਮੁਸਲਮਾਨ ਹਾਰਡ ਸ਼ੋਲਡਰ 'ਤੇ ਮੱਕੇ ਨੂੰ ਮੂੰਹ ਕਰਦੇ ਹੋਏ, ਆਪਣਾ ਦੇ ਫੇਸ ਈਸਟ ਵੈਨ ਦੇ ਪ੍ਰੇ, ਮੱਕੇ ਵੱਲ ਨੂੰ ਮੂੰਹ ਕਰਦੇ ਹੋਏ, ਉਹਨਾਂ ਦੇ ਪ੍ਰੈਮਟ ਵੀ ਰੱਖੇ ਵਿਛਾਏ ਹੋਏ ਸੀਗੇ, ਉੱਥੇ ਆਪਣੀ ਨਵਾਜ਼ ਪੜ੍ਹਦੇ ਸੀ ਮੋਟਰਵੇ ਦੇ ਉੱਤੇ, ਕਿ ਸਾਡਾ ਟਾਈਮ ਇੱਧਰ ਉੱਧਰ ਨਾ ਹੋ ਜੇ। ਅਸੀਂ ਕਹਿੰਦੇ ਹਾਂ ਕੋਈ ਗੱਲ ਨਹੀਂ, ਸਾਡਾ ਨਾਟਕ ਚੱਲਦਾ, ਇਹ ਤੋਂ ਬਾਅਦ ਕਰਾਂਗੇ। ਆਖੋ ਸਤਨਾਮ। ਸਾਡਾ ਇਹ ਹਾਲ ਹੋ ਗਿਆ ਗੁਰਮੁਖ, ਸਾਨੂੰ ਸਿੱਖੀ ਪਹਿਲਾਂ ਰੱਖਣੀ ਚਾਹੀਦੀ ਸੀ ਨੰਬਰ 1 'ਤੇ, ਬਾਕੀ ਕੰਮ ਕਾਰ ਦੂਸਰੇ ਨੰਬਰ 'ਤੇ। ਭਾਈ ਜੋਗਾ ਵੀ ਕਹਿੰਦਾ ਦੁਨੀਆ ਰੁੱਸਦੀ ਆ, ਚਲੋ ਕੋਈ ਗੱਲ ਨਹੀਂ, ਮੈਨੂੰ ਪਤਾ ਮੇਰੇ ਮਾਤਾ ਪਿਤਾ ਮੇਰੇ ਨਾਲ ਬੜੇ ਨਾਰਾਜ਼ ਹੋਣਗੇ ਕਿ ਮੈਂ ਲਾਵਾਂ ਛੱਡ ਕੇ ਚੱਲਾਂ, ਪਰ ਹੁਣ ਕਲਗੀਆਂ ਵਾਲੇ ਨੇ ਬੁਲਾਇਆ, ਦੁਨੀਆ ਰੁੱਸਦੀ ਆ ਬੇਸ਼ੱਕ ਰੁੱਸ ਜੇ, ਗੁਰਾਂ ਨੂੰ ਮਨਾਉਣਾ ਏ, ਗੁਰਾਂ ਦੀ ਖੁਸ਼ੀ ਲੈਣੀ ਆ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਜੱਗ ਭਾਵੇਂ ਸਾਰਾ ਰੁੱਸ ਜੇ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ, ਜੱਗ ਭਾਵੇਂ ਸਾਰਾ ਰੁੱਸ ਜੇ, ਜੱਗ ਭਾਵੇਂ ਸਾਰਾ ਰੁੱਸ ਜੇ।
ਜੋਗੇ ਨੇ ਆਪਣੀ ਤੀਸਰੀ ਲਾਮ ਵਿੱਚ ਵਿਚਾਲੇ ਛੱਡਤੀ ਅਨੰਦਪੁਰ ਸਾਹਿਬ ਵੱਲ ਤੁਰ ਪਿਆ। He goes towards Anandpur Sahib, Bhai Jogga. Raste vich janda Gurmukho, you probably heard this sakhi so many times. Par Gurmukho sun lende ya, par man da koi koi ya. Manni vi ya, ke je Gursikh galat raah te pae je, fir Gurmukh, oh Maharaj, Gurmukh di laaj pat vi rakhde ne fir. And what happened when Bhai Jogga was going back to Anandpur Sahib? Ode man vich khyal aaya, mere varga ni koi hona. ਪਤਾ ਨਹੀਂ ਕਿਹੜੇ ਵੇਲੇ ਗੁਰਮੁਖੋ ਹੰਕਾਰ ਉੱਠ ਖੜੇ। ਇਸ ਕਰਕੇ ਅਰਦਾਸ ਕਰਨੀ ਚਾਹੀਦੀ ਆ, ਮੰਨ ਲਓ ਚੈ ਬੁਰਿਆਈਆਂ, ਗੁਰ ਸ਼ਬਦੀ ਉਹ ਮਨ ਹੋਰੀਏ। ਵੈਨ ਯੂਰ ਮਾਈਂਡ ਸਟਾਰਟਸ ਥਿੰਕਿੰਗ ਅਬਾਊਟ ਬੈਡ ਥਿੰਗਸ, ਮਹਾਰਾਜ ਆਪਣੇ ਨਾਮ ਦੀ ਦਾਤ ਬਖਸ਼ ਦਿਓ, ਨਾਮ ਦਾ ਹੋੜਾ ਲੱਗ ਜੇ, ਕੋਈ ਗਲਤ ਕੰਮ ਨਾ ਕਰਾਂ। ਹੁਣ ਗੁਰਮੁਖੋ ਭਾਈ ਜੋਗਾ ਸੋਚਦਾ, ਹੀ ਇਜ਼ ਥਿੰਕਿੰਗ, ਇਟਸ ਜਸਟ ਥਿੰਗਸ ਦਾ ਆਰ ਗੋਇੰਗ ਥਰੂ ਹਿਸ ਮਾਈਂਡ, ਕਿ ਮੇਰੇ ਵਰਗਾ ਨਹੀਂ ਕੋਈ ਹੋਣਾ ਜਿਹੜੀਆਂ ਲਾਵਾਂ ਛੱਡ ਕੇ ਬਚਾਲੇ ਆ ਜਾਵੇ। ਇਟਸ ਪ੍ਰੋਬਲੀ ਜਸਟ ਮੀ ਦੈਟਸ ਡਨ ਦਿਸ ਫੋਰ ਦ ਗੁਰੂ। ਗੁਰੂ ਨੇ ਇੱਕ ਵਾਰੀ ਆਵਾਜ਼ ਮਾਰੀ, ਬਸ ਸੋਚਿਆ ਹੀ ਨਹੀਂ, ਉਸ ਵੇਲੇ ਹੀ ਭੱਜ ਗਿਆ ਗੁਰੂ ਵੱਲ ਨੂੰ। ਹੁਣ ਗੁਰਮੁਖੋ ਜਾਂਦਾ ਜਾਂਦਾ ਇੱਕ ਵੇਸ਼ਵਾ ਦੀਆਂ ਗਾਣੇ ਸੁਣ ਪਏ ਉਹਨੂੰ। ਹੁਣ ਸੋਚਦਾ ਚੱਲ ਇਹ ਨਾਚ ਵੇਖ ਲੈਂਦੇ ਹਾਂ। ਹੁਣ ਗੁਰਮੁਖੋ ਇਜ਼ ਥਿੰਕਿੰਗ, ਹੰਕਾਰ ਆ ਗਿਆ ਗੁਰਮੁਖੋ, ਆ ਮਾਰੇ ਕਰਮਾਂ ਦੀ ਵੈਸ਼ ਨਾ ਖੜੀ ਹੋ ਗਈ। ਕਾਮ ਅਰੋਜ਼ ਇਨਸਾਈਡ ਹਿਮ, ਹੀ ਵਾਸ ਲਾਈਕ ਡਸਨਟ ਮੈਟਰ, ਆਲ ਗੋ ਦੇਅਰ ਐਂਡ ਦੈਨ ਆਲ ਗੋ ਬੈਕ ਟੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਅਸੀਂ ਵੀ ਗੁਰਮੁਖੋ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਮਨ ਜਾਣਦਾ ਕਿ ਸ਼ਰਾਬ ਪੀਣੀ ਮਾੜੀ ਆ, ਅੰਦਰੋਂ ਆਵਾਜ਼ ਉੱਠਦੀ ਆ, ਸਾਰਿਆਂ ਦੇ ਵਿੱਚ ਉੱਠਦੀ ਆ, ਔਰ ਕੌਨਸ਼ੀਅਸ ਸਪੀਕਸ ਕਿ ਡੋਂਟ ਡੂ ਦਿਸ ਇਜ਼ ਨੋਟ ਗੁੱਡ, ਬਟ ਦੈਨ ਵੀ ਟ੍ਰੈਪ ਦਾ ਉਹ ਦਬਾ ਕੇ ਫਿਰ ਵੀ ਉਹ ਕੰਮ ਕਾਰ ਕਰਦੇ ਹਾਂ। ਸਾਨੂੰ ਪਤਾ ਕੇਸ ਕੱਟਣੇ, ਮਹਾਰਾਜ ਨੇ ਕਿਹਾ ਨਹੀਂ, ਜਿਹੜਾ ਕੇਸ ਕੱਟੂਗਾ ਮੈਂ ਮੇਰੇ ਤੋਂ ਬੇਮੁੱਖ ਹੋਊਗਾ, ਕੇਸ ਨਾ ਕੱਟ ਭਾਈ, ਪਰ ਫਿਰ ਵੀ ਅਸੀਂ ਕਰਦੇ ਹਾਂ। ਸ਼ਰਾਬ ਨਾ ਪੀ, ਮਾਸ ਨਾ ਖਾ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਗੁਰਮੁਖੋ ਜਾਣ ਜਾਣ ਕੇ ਫਿਰ ਕੰਮ ਕਾਰ ਕਰਦੇ ਹਾਂ। ਪਰ ਗੁਰਮੁਖੋ ਮਹਾਰਾਜ ਨੇ ਕਿਹਾ ਸੀਗਾ, ਕਲਗੀਧਰ ਪਾਤਸ਼ਾਹ ਗੇਵ ਦਾ ਬਚਨ ਟੂ ਭਾਈ ਜੋਗਾ, ਜੇ ਤੂੰ ਮੇਰੇ ਜੋਗਾ ਰਹੂੰਗਾ ਮੈਂ ਤੇਰੇ ਜੋਗਾ ਬਣੂੰਗਾ। ਹੁਣ ਲਾਵਾਂ ਛੱਡਤੀਆਂ ਸੀ, ਮਹਾਰਾਜ ਜੋਗਾ ਬਣ ਗਿਆ। ਫਿਰ ਗੁਰਮੁਖੋ ਉਹ ਵੇਸ਼ਵਾ ਦੇ ਚਵਾਰੇ ਕਲਗੀਧਰ ਪਾਤਸ਼ਾਹ ਫਿਰ ਪਹਿਰਾ ਦੇਣ ਆਏ। ਮਹਾਰਾਜ ਖੇਮ ਸਟੁੱਡ ਐਂਡ ਬਿਖੇਮ ਦ ਗਾਡ। ਹੁਣ ਜਦੋਂ ਭਾਈ ਜੋਗਾ ਅੱਗੇ ਜਾਵੇ, ਉਹ ਪਹਿਰੇਦਾਰ ਕਹਿਣ ਲੱਗਾ, ਉਹ ਤੇਰੀ ਮੱਤ ਮਾਰੀ ਗਈ, ਤੂੰ ਭੁੱਲ ਗਿਆ, ਕਿਰਪਾਨ ਪਾਈ ਹੋਈ ਆ, ਬਾਣਾ ਪਾਇਆ ਹੋਇਆ, ਲੱਗਦਾ ਸਿੰਘ ਕਲਗੀਆਂ ਵਾਲੇ ਦਾ, ਤੂੰ ਇੱਥੇ ਫਿਰਦਾ ਵੇਸ਼ਵਾ ਦੇ ਚਵਾਰੇ। ਹੁਣ ਗੁਰਮੁਖ ਉਹ ਸਾਰੇ ਗੱਜ ਕੇ ਬੋਲਿਓ, ਕਾਨੂੰ ਫੇਰੀਆਂ ਪਾਉਂਦਾ ਏ, ਮਹਾਰਾਜ ਨੇ ਪਹਿਰੇਦਾਰ ਦਾ ਰੂਪ ਧਾਰਿਆ ਸੀ। ਭਾਈ ਜੋਗਾ ਤਾਂ ਇਹੀ ਸੋਚਦਾ ਕਿ ਪਹਿਰੇਦਾਰ ਕਹਿੰਦਾ, ਉਹਨੂੰ ਕੀ ਪਤਾ ਇਹ ਕਲਗੀਆਂ ਵਾਲਾ ਹੀ ਬੋਲਦਾ। ਹੀ ਡਸ ਨੋ ਦੈਟ ਗੁਰੂ ਗੋਬਿੰਦ ਸਿੰਘ ਮਹਾਰਾਜ ਇਜ਼ ਟਾਕਿੰਗ ਥਰੂ ਦ ਪਹਿਰੇਦਾਰ। ਕਾਨੂੰ ਫੇਰੀਆਂ ਪਾਉਂਦਾ ਏ, ਇਹ ਬੂਹਾ ਨਰ ਕਾਂਦਾ, ਜਿੱਥੇ ਮੁੜ ਮੁੜ ਆਉਂਦਾ ਏ, ਇਹ ਬੂਹਾ ਨਰ ਕਾਂਦਾ, ਜਿੱਥੇ ਮੁੜ ਮੁੜ ਆਉਂਦਾ ਏ, ਕਾਨੂੰ ਫੇਰੀਆਂ ਪਾਉਂਦਾ Vaishva. And Gurmukho is a prostitute, I have to say it in English. Why you come in here? This is the door to hell. Us vele pehredar kehn laga, karpaan tu pai hoi ye, karpaan tu pai hoi ye, lagge singh vaja wale da, ਮੱਤ ਕਿਉਂ ਬੁਲਾਈ ਹੋਈ ਏ, ਉਹ ਲੱਗੇ ਸਿੰਘ ਵਾਜਾ ਵਾਲੇ ਦਾ, ਐਵੇਂ ਮੱਤ ਕਿਉਂ ਬੁਲਾਈ ਹੋਈ ਏ, ਕਿਰਪਾਨ ਤੂੰ ਪਾਈ ਹੋਈ,
ਮਾਣ ਵੀ ਪਾਈ ਆ, ਡੇਢ ਕਸ਼ਹਿਰਾ ਵੀ ਪਾਇਆ ਹੋਇਆ, ਬਾਣਾ ਪਾਇਆ ਹੋਇਆ, ਦਮਾਲਾ ਸਜਾਇਆ ਹੋਇਆ, ਤੇਰੀ ਮੱਤ ਕਿਉਂ ਮਾਰੀ ਗਈ? ਵਾਟਸ ਹੈਪਨ ਟੂ ਯੋਰ ਥਿੰਕਿੰਗ? ਉਸ ਵੇਲੇ ਭਾਈ ਜੋਗੇ ਨੂੰ ਇੱਦਾਂ ਮਹਿਸੂਸ ਹੋਇਆ ਜਿੱਦਾਂ ਚਪੇੜ ਪਈ ਹੁੰਦੀ ਹੈ। ਉਹ ਮਣਾ ਤੂੰ ਕਿਹੜੇ ਕੰਮ ਕਾਰ ਕਰਦਾ ਗੁਰਮੁਖੋ? ਉਸ ਵੇਲੇ ਮੁੜ ਗਿਆ, ਉਹ ਕਹਿਣ ਲੱਗਾ ਮੈਂ ਤਾਂ ਵਾਪਸ ਹੀ ਜਾਊਂਗਾ ਆਨੰਦਪੁਰ ਸਾਹਿਬ ਨੂੰ। ਆਨੰਦਪੁਰ ਸਾਹਿਬ ਪਹੁੰਚਿਆ, ਲੈਟਸ ਕਟ ਦ ਸਟੋਰੀ ਸ਼ੋਰਟ, ਸੰਖੇਪ ਬੇਨਤੀਆਂ ਕਰਦੇ ਹਾਂ। ਆਨੰਦਪੁਰ ਸਾਹਿਬ ਪਹੁੰਚਿਆ, ਉਹ ਕਲਗੀਆਂ ਵਾਲੇ ਤਖ਼ਤ ਤੇ ਬੈਠੇ ਹੋਏ ਨੇ ਪਰ ਅੱਖਾਂ ਲਾਲ ਨੇ। ਮਹਾਰਾਜ ਇਸ ਗਾਟ ਰੈਡ ਆਈਜ਼। ਭਾਈ ਜੋਗਾ ਬਾਊਸ ਡਾਊਨ ਟੂ ਕਲਗੀਧਰ ਪਾਤਸ਼ਾਹ, ਨਮਸਕਾਰ ਕੀਤੀ ਅਤੇ ਕਹਿਣ ਲੱਗਾ ਮਹਾਰਾਜ ਆ ਗਿਆ। ਆਪ ਜੀ ਨੇ ਕਿਹਾ ਸੀ ਆ ਜੀ, ਮੈਂ ਆ ਗਿਆ। ਉਸ ਵੇਲੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਸ਼ਾਬਾਸ਼, ਉਹ ਤੇਰੇ ਵਰਗਾ ਨਹੀਂ ਕੋਈ ਹੋਣਾ। ਮਹਾਰਾਜ ਨੇ ਫਿਰ ਉਹਨੂੰ ਬੜੀ ਸਿਫਤ ਉਹਦੀ ਸੋਭਾ ਕੀਤੀ ਭਾਈ ਜੋਗੇ ਦੀ, ਤੇਰੇ ਵਰਗਾ ਨਹੀਂ ਕੋਈ ਹੋਣਾ ਜਿਹੜਾ ਲਾਵਾਂ ਛੱਡ ਕੇ ਬਚਾ ਲਏ ਆ ਜੇ। ਭਾਈ ਜੋਗਾ ਹੰਕਾਰ ਨਾਲ ਭਰ ਗਿਆ, ਮਹਾਰਾਜ ਸਹੀ ਗੱਲ ਆ, ਬੜੀ ਸੋਭਾ ਮੇਰੀ ਸੰਗਤ ਵਿੱਚ ਕਰਦੇ ਨੇ, ਮਹਾਰਾਜ ਮੇਰੇ ਵਰਗਾ ਕੋਈ ਹੋਣਾ ਨਹੀਂ। ਭਾਈ ਜੋਗਾ ਕਹਿਣ ਲੱਗਾ ਪਰ ਮਹਾਰਾਜ ਇੱਕ ਗੱਲ ਦੱਸੋ, ਆਪ ਜੀ ਦੀਆਂ ਅੱਖਾਂ ਲਾਲ ਕਿਉਂ ਨੇ? ਕ੍ਰੋਧ ਇੰਨਾ ਬੀਰਸ ਕਿਉਂ ਆ? ਦੱਸੋ ਕੀ ਗੱਲ ਹੋਈ, ਮੈਂ ਜਾਵਾਂ, ਕੋਈ ਕੰਮ ਆ, ਕੋਈ ਸੇਵਾ ਦੱਸੋ। ਮਹਾਰਾਜ ਕਹਿਣ ਲੱਗੇ ਅੱਖਾਂ ਲਾਲ ਨੇ, ਸਾਰੀ ਰਾਤ ਨੀਂਦ ਨਹੀਂ ਆਈ, ਸੁੱਤਾ ਨਹੀਂ ਸਾਰੀ ਰਾਤ, ਹਵਨ ਬੀਨ ਸਲੀਪ ਓਲ ਨਾਈਟ। ਭਾਈ ਜੋਗਾ ਕਹਿਣ ਲੱਗੇ ਮਹਾਰਾਜ ਨੀਂਦ ਕਿਉਂ ਨਹੀਂ ਆਈ, ਸੁੱਤੇ ਕਿਉਂ ਨਹੀਂ? ਮਹਾਰਾਜ ਕਹਿਣ ਲੱਗੇ ਜੋਗਿਆ, ਉਹ ਜੇ ਤੇਰੇ ਵਰਗਾ ਕੋਈ ਹੈ ਨਹੀਂ ਜਿਹੜੀਆਂ ਲਾਵਾਂ ਛੱਡ ਕੇ ਬਚਾ ਲਏ ਆ ਜੇ, ਉਹ ਤੇਰੇ ਵਰਗਾ ਵੀ ਕੋਈ ਨਹੀਂ ਜਿਹੜੀ ਸਾਰੀ ਸਾਰੀ ਰਾਤ ਮੈਨੂੰ ਵੇਸ਼ਵਾ ਦੇ ਚਵਾਰੇ ਪਹਿਰਾ ਵੀ ਦੇਣਾ ਪੈ ਦੇ। ਤੂੰ ਹੀ ਮੈਨੂੰ ਪਹਿਰਾ ਦੇਣਾ ਸਾਰੀ ਰਾਤ ਕਰਾਇਆ। ਆਈ ਟੂ ਸਟੈਂਡ ਇਸ ਗਾਡ ਆਊਟਸਾਈਡ ਦ ਵੇਸ਼ਵਾਜ਼ ਡੋਰ ਟੂ ਸੇਵ ਯੂ ਫਰੋਮ ਹਾਓ, ਨਰਕਾਂ ਦੇ ਬੂਹਾਂ 'ਤੇ ਤੂੰ, ਮੈਂ ਤੈਨੂੰ ਬਚਾ ਲਿਆ। ਉਸ ਵੇਲੇ ਜਿੱਥੇ ਸੋਭਾ ਮਿਲੀ ਸੀਗੀ ਉਸ ਵੇਲੇ ਉਹਦਾ ਹੰਕਾਰ ਵੀ ਦੂਰ ਕਰਤਾ ਮਹਾਰਾਜ ਨੇ, ਮਹਾਰਾਜ ਨੇ ਹੰਕਾਰ ਵੀ ਦੂਰ ਕੀਤਾ। ਉਸ ਵੇਲੇ ਮਹਾਰਾਜ ਕਹਿਣ ਲੱਗੇ ਲਾਵਾਂ ਛੱਡ ਕੇ ਬਚਾ ਲੈ ਜੇ ਤੂੰ ਆ ਗਿਆ, ਮੈਂ ਵੀ ਚੌਂਕੀਦਾਰ ਹੋ ਗਿਆ। ਲਾਵਾਂ ਛੱਡ ਕੇ ਬਚਾ ਲੈ ਜੇ ਤੂੰ ਲਾਵਾਂ ਛੱਡ ਕੇ ਬਚਾ ਲੈ ਆ ਗਿਆ, ਮੈਨੂੰ ਸਾਰੀ ਰਾਤ ਚੌਂਕੀਦਾਰ ਬਣਨਾ ਪਿਆ। ਗੁਰਮੁਖੋ ਅੱਜ ਅਰਦਾਸ ਕਰਕੇ ਜਾਈਏ, ਬਸ ਇਤਨੀ ਕੀ ਸੇਵਾ ਪ੍ਰਵਾਨ ਕਰ ਲਿਓ, ਅੱਜ ਅਰਦਾਸ ਕਰਕੇ ਜਾਈਏ ਸੱਚੇ ਪਾਤਸ਼ਾਹ, ਜਿਵੇਂ ਆਪ ਜੀ ਨੇ ਭਾਈ ਜੋਗੇ ਦੀ ਲਾਜਪਤ ਰੱਖੀ। ਮਾ ਜੋਗੇ ਨੇ ਆਖਿਆ ਸੀ ਮਹਾਰਾਜ ਮੈਂ ਆਪ ਜੀ ਦਾ ਜੋਗਾ, ਮਹਾਰਾਜ ਨੇ ਕਿਹਾ ਸੀ ਜੋਗਿਆ ਜੇ ਤੂੰ ਮੇਰੇ ਜੋਗਾ ਮੈਂ ਤੇਰੇ ਜੋਗਾ। ਦੁਨੀਆ ਮੁੱਖ ਮੋੜਦੀ ਆ ਮੋੜ ਦੇਵੇ, ਪਰ ਕਲਗੀਆਂ ਵਾਲਿਆ ਤੂੰ ਮੁਖੜਾ ਨਾ ਮੋੜੀ, ਤੁਸੀਂ ਮੇਰੇ ਬਣ ਕੇ ਰਿਹੋ। ਜਿਹਦਾ ਕਲਗੀਧਰ ਪਾਤਸ਼ਾਹ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਏ ਸੰਧਾ, ਤੂੰ ਸਭ ਕੁਛ ਮੈਨੂੰ ਸੌਂਪਿਆ, ਜਾ ਤੇਰਾ ਬੰਦਾ। ਗੁਰਮੁਖੋ ਇਹ ਅਰਦਾਸ ਕਰਕੇ ਜਾਣਾ, ਮਹਾਰਾਜ ਮੈਨੂੰ ਸਮਰਪਿਤ ਪਿਆਰ ਬਖਸ਼ੋ, ਮਨ ਇਹ ਮੈਂ ਆਪ ਜੀ ਦੇ ਚਰਨਾਂ ਵਿੱਚ ਵੇਚ ਸਕਾਂ। ਇੱਕ ਵਾਰੀ ਮਨ ਰੱਖਦਿਆਂ, ਇੱਕ ਵਾਰੀ ਆਪਣੀ ਦੁਰਮਤ ਰੱਖਦਿਆਂ ਆਪ ਜੀ ਕੋਲੋਂ ਗੁਰਮਤ ਘਰ ਨੂੰ ਵਾਪਸ ਲੈ ਕੇ ਜਾਵਾਂ, ਇਹ ਮੱਥਾ ਟੇਕਣਾ ਕਹਿੰਦੇ ਆ। ਇਹ ਨਹੀਂ ਕਿ 5 ਪਾਉਂਡ ਦੇ ਤੇ 1 ਪਾਉਂਡ ਗੋਲਕ 'ਚ ਪਾ ਲਿਆ ਬਸ ਬਾਬਾ ਖੁਸ਼ ਹੋ ਗਿਆ, ਨਹੀਂ, ਜੇ ਗੁਰੂ ਨੂੰ ਖੁਸ਼ ਕਰਨਾ ਫਿਰ ਆਪਣਾ ਧਨ ਮਨ ਧਨ ਦੇਣਾ ਪਊਗਾ। ਫਿਰ ਜੋ ਅੰਦਰਲੀਆਂ ਗੱਲਾਂ ਇਹ ਬੰਦ ਕਰਕੇ ਜੋ ਗੁਰੂ ਕਹਿੰਦਾ 7-7 ਬਚਨ ਕਰਨੇ ਪੈਂਦੇ ਨੇ। Whatever Guru says, that's truth. So, our Sangate,
इतनी की सेवा प्रवान कर लियो। हुण मेरा ख्याल अगले एतवार नूं दीवान कित्थे ने दीवान नहीं अगले एतवार दीवानी ओ तो बाद महाराज दी कृपा नाल आप जी दे जथे ने टोरंटो जाना एक हफ्ते वास्ते उत्थे दीवान ने फिर वापस आके 18 तरीक दा दीवान है मेरा ख्याल नहीं तो पोस्टर ते वेख सकदी है संगत सारे परिवार ही बैठा होया मैनू सारियां दा चेहरा पता लगदा कौन कौन आया संगत सारियां वाल निगाह मारदे आ वेखदे आ वी नो हू इज हियर इन द संगत इस करके संगत बड़ा प्यार करदी आ आप जी दे बच्चे आ गुरमुख भई ओ किड्स वी आर ओनली 20 ओर 22 ईयर ओल्ड्स मैं अरदास करदा हुंदा संगत ते साडा सपोर्ट दिया करो माया दे नाल नहीं इदां वध चढ़ के दर्शन दिया करो ट्राई एंड कम टू द दीवानस आप जी दी संगत दे दर्शन करके साडा उत्साह बड़ा वधदा इस करके सो आओ संगते आप जी का बहुत बहुत धन्यवाद जिथे संगत का जिथे प्रबंधक कमेटी का धन्यवाद उत्थे धन धन श्री गुरु ग्रंथ साहिब महाराज का कोटान कोट धन्यवाद सो आओ संगते इतनी की सेवा प्रवान कर लेनी हुण गज के जिहड़े हुण तक नहीं बोले सारिया ने आनंद साहिब के पाठ विच गज के बोलना राम कली महला तीजा आनंद को अंकार सतगुर प्रसाद आनंद पिया मेरी माए सतगुरु मैं पाया रागर तन परवार परियां सब जगा बनियाया कह नानक आनंद हुआ सतगुरु मैं पाया और ना ब्रो तू मन मेरे दुख सब सारना सबनांगला समरस सुहामी तो क्यों मनोम सारे कह नानक तैं सुख हुआ सत कर अनहद वासी
बुलावे सो निहाल। वाहे गुरु जी का खालसा, वाहे गुरु जी की फतेह।